ਭਾਲੂ ਅਤੇ ਦੋ ਦੋਸਤ। ਦੋ ਦੋਸਤ ਸੰਘਣੇ ਜੰਗਲ ਵਿੱਚੋਂ ਕਿਤੇ ਜਾ ਰਹੇ ਸਨ। ਦੋਵੇਂ ਬਹੁਤ ਕਰੀਬੀ ਦੋਸਤ ਸਨ ਅਤੇ ਦੋਵੇਂ ਆਪਣੇ ਦੋਸਤੀ ਦੀਆਂ ਗੱਲਾਂ ਕਰ ਰਹੇ ਸਨ। ਜੰਗਲ ਬਹੁਤ ਸੰਘਣਾ ਸੀ, ਇਸ ਲਈ ਉਹਨਾਂ ਵਿੱਚੋਂ ਇੱਕ ਡਰ ਗਿਆ। ਪਰ ਉਸਦੇ ਸਾਥੀ ਮਿੱਤਰ ਨੇ ਕਿਹਾ ਕਿ ਤੈਨੂੰ ਮੇਰੇ ਹੁਣ ਹੁੰਦਿਆਂ ਕਿਸੇ ਤੋਂ ਡਰਨ ਦੀ ਕੋਈ ਲੋੜ ਨਹੀਂ ਹੈ, ਮੈਂ ਤੇਰਾ ਸੱਚਾ ਅਤੇ ਚੰਗਾ ਮਿੱਤਰ ਹਾਂ। ਇਸ ਦੌਰਾਨ ਉਸਨੇ ਸਾਹਮਣੇ ਤੋਂ ਇੱਕ ਬਹੁਤ ਵੱਡਾ ਰਿੱਛ ਦੇਖਿਆ। ਜਿਹੜਾ ਦੋਸਤ ਕਹਿ ਰਿਹਾ ਸੀ ਕਿ ਮੈਂ ਚੰਗਾ ਦੋਸਤ ਹਾਂ, ਉਹ ਭਾਲੂ ਨੂੰ ਦੇਖ ਕੇ ਭੱਜ ਗਿਆ। ਦੂਸਰਾ ਦੋਸਤ ਕਹਿੰਦਾ ਰਿਹਾ ਕਿ ਮੈਨੂੰ ਛੱਡ ਕੇ ਨਾ ਭੱਜ, ਪਰ ਉਹ ਦੌੜਦਾ ਹੋਇਆ ਦਰਖਤ 'ਤੇ ਚੜ ਗਿਆ। ਇਹ ਦੇਖ ਕੇ ਉਸਦਾ ਦੋਸਤ ਹੋਰ ਵੀ ਡਰ ਗਿਆ, ਕਿਉਂਕਿ ਉਸਨੂੰ ਦਰਖਤ 'ਤੇ ਚੜ੍ਹਨਾ ਨਹੀਂ ਸੀ ਆਉਂਦਾ। ਉਹ ਇਸ ਦੌਰਾਨ ਭਾਲੂ ਹੋਰ ਵੀ ਨੇੜੇ ਆ ਗਿਆ ਸੀ। ਜਦੋਂ ਉਹ ਬਹੁਤ ਨੇੜੇ ਆਉਣ ਲੱਗਾ ਤਾਂ ਦੂਜੇ ਦੋਸਤ ਕੋਲ ਕੋਈ ਚਾਰਾ ਨਹੀਂ ਬਚਿਆ। ਉਹ ਅੱਖਾਂ ਬੰਦ ਕਰਕੇ ਜ਼ਮੀਨ 'ਤੇ ਲੇਟ ਗਿਆ। ਦਰਖਤ 'ਤੇ ਚੜ੍ਹਿਆ ਦੋਸਤ ਇਹ ਸਾਰਾ ਨਜ਼ਾਰਾ ਦੇਖ ਰਿਹਾ ਸੀ ਅਤੇ ਉਹ ਸੋਚਣ ਲੱਗਾ ਕਿ ਇਸ ਦੌਰਾਨ ਇਸ ਤਰ੍ਹਾਂ ਤਾਂ ਉਹ ਮਰ ਹੀ ਜਾਵੇਗਾ। ਇਸੇ ਦੌਰਾਨ ਭਾਲੂ ਹੇਠਾਂ ਪਏ ਦੋਸਤ ਦੇ ਨੇੜੇ ਆ ਕੇ ਉਸਨੂੰ ਦੇਖਣ ਲੱਗਾ। ਉਸਨੂੰ ਸੁੰਘ ਕੇ ਉਸਦੇ ਸਰੀਰ ਦਾ ਚੰਗੀ ਤਰ੍ਹਾਂ ਨਿਰੀਖਣ ਕਰਨ ਤੋਂ ਬਾਅਦ ਅੱਗੇ ਵੱਧ ਗਿਆ। ਜ਼ਮੀਨ 'ਤੇ ਪਏ ਦੋਸਤ ਨੇ ਸੁੱਖ ਦਾ ਸਾਹ ਲਿਆ ਅਤੇ ਉਹ ਸੋਚਣ ਲੱਗਾ ਕਿ ਚੰਗਾ ਹੋਇਆ ਮੈਂ ਆਪਣਾ ਸਾਹ ਰੋਕ ਲਿਆ, ਕਿਉਂਕਿ ਭਾਲੂ ਮੁਰਦੇ ਨੂੰ ਨਹੀਂ ਖਾਂਦਾ ਅਤੇ ਉਹ ਰਿੱਛ ਮੈਨੂੰ ਮਰਿਆ ਹੋਇਆ ਜਾਣ ਕੇ ਅੱਗੇ ਵੱਧ ਗਿਆ। ਦਰਖਤ 'ਤੇ ਚੜ੍ਹਨ ਵਾਲਾ ਦੋਸਤ ਬਹੁਤ ਹੈਰਾਨ ਹੋਇਆ। ਭਾਲੂ ਦੇ ਜਾਣ ਤੋਂ ਬਾਅਦ ਉਹ ਹੇਠਾਂ ਉਤਰਿਆ ਅਤੇ ਆਪਣੇ ਦੋਸਤ ਨੂੰ ਪੁੱਛਿਆ ਕਿ ਉਸਨੇ ਕੀ ਕੀਤਾ ਸੀ ਅਤੇ ਭਾਲੂ ਉਸਦੇ ਕੰਨ ਵਿੱਚ ਕੀ ਕਹਿ ਰਿਹਾ ਸੀ। ਮਰਨ ਦਾ ਢੌਂਗ ਕਰ ਰਹੇ ਦੋਸਤ ਨੇ ਕਿਹਾ ਕਿ ਭਾਲੂ ਨੇ ਮੇਰੇ ਕੰਨ ਵਿੱਚ ਕਿਹਾ ਕਿ ਬੁਰੇ ਸਮੇਂ ਵਿੱਚ ਚੰਗੇ ਦੋਸਤ ਹੀ ਪਛਾਣੇ ਜਾਂਦੇ ਹਨ, ਇਸ ਲਈ ਕਦੇ ਵੀ ਅਜਿਹੇ ਦੋਸਤ ਦੇ ਨਾਲ ਨਾ ਰਹੋ ਜੋ ਮਾੜਾ ਸਮਾਂ ਦੇਖ ਕੇ ਤੁਹਾਨੂੰ ਇਕੱਲਾ ਛੱਡ ਕੇ ਭੱਜ ਜਾਣ। ਦੂਸਰੇ ਦੋਸਤ ਨੂੰ ਸਮਝਦਿਆਂ ਦੇਰ ਨਾ ਲੱਗੀ ਅਤੇ ਫਿਰ ਦੋਵੇਂ ਅੱਗੇ ਵੱਧ ਗਏ। ਸਿੱਟਾ, ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸੱਚਾ ਦੋਸਤ ਉਹ ਹੁੰਦਾ ਹੈ ਜੋ ਮੁਸੀਬਤ ਵਿੱਚ ਕੰਮ ਆਉਂਦਾ ਹੈ।